ਸੋ ਨੈਕਸਟ ਟਿਊਜ਼ਡੇ ਆ ਗਿਆ। ਐਪਲ ਦੀ ਅਨਾਊਂਸਮੈਂਟ, ਉਹਨਾਂ ਦਾ ਆਈਫੋਨ 13 ਲਾਂਚ ਹੋ ਜਾ ਰਿਹਾ ਤੇ ਆਈ ਵਾਚ 7 ਲਾਂਚ ਹੋਣ ਜਾ ਰਹੀ ਆ 14 ਸਤੰਬਰ ਨੂੰ। ਸੋ ਇਹ ਈਵੈਂਟ ਜਿਹੜਾ ਹੁੰਦਾ ਬਹੁਤ ਸਾਰੇ ਇਨਵੈਸਟਰਸ ਵੇਟ ਕਰਦੇ ਹੁੰਦੇ ਆ। ਸਿੰਪਲ ਰੀਜ਼ਨ, ਤੁਹਾਨੂੰ ਇਹਦੀ ਸ਼ੇਅਰਾਂ ਦੀ ਪ੍ਰਾਈਸ ਤੋਂ ਪਤਾ ਲੱਗ ਜਾਣਾ। ਐਪਲ ਦੇ ਸ਼ੇਅਰ ਯੈਸਟਰਡੇ ਆਲ ਟਾਈਮ ਹਾਈ ਟੱਚ ਕੀਤੇ ਆ, ਮੀਨਸ ਜਿਨ੍ਹਾਂ ਨੇ 130 129 120 ਡਾਲਰ ਦੇ ਉੱਤੇ ਬਾਏ ਕੀਤੇ ਸੀ, ਇਮੈਜਨ ਕਿੰਨਾ ਉਹਨਾਂ ਦਾ ਪ੍ਰੋਫਿਟ ਬਣ ਰਿਹਾ ਆ। ਇਹ ਐਵਰੀ ਈਅਰ ਦਾ ਈਵੈਂਟ ਹੁੰਦਾ ਆ, ਐਵਰੀ ਈਅਰ 2 ਵਾਰੀ ਹੁੰਦਾ ਆ ਇਹ ਐਪਲ ਦਾ ਲਾਂਚ ਈਵੈਂਟ। ਪਰ ਜਿਹੜਾ ਸਤੰਬਰ ਦਾ ਈਵੈਂਟ ਹੁੰਦਾ ਆ ਮੇਨਲੀ ਤਾਂ ਹਾਈਲਾਈਟਡ ਹੁੰਦਾ ਬਿਕੋਜ਼ ਇੱਥੇ ਨਵੇਂ ਪ੍ਰੋਡਕਟ ਲਾਂਚ ਹੁੰਦੇ ਆ। ਸੋ ਬਹੁਤ ਸਾਰੇ ਜਿਹੜੇ ਇਨਵੈਸਟਰਸ ਆ ਉਹ ਇਸੇ ਚੀਜ਼ ਦੀ ਵੇਟ ਕਰਦੇ ਹੁੰਦੇ ਆ। ਦਿਸ ਇਜ਼ ਵਾਈ ਦੇਰ ਇਜ਼ ਮੋਰ ਮਨੀ ਪੰਪਡ ਇਨ ਐਪਲ ਦਿਸ ਈਅਰ ਕੰਪੇਅਰਿੰਗ ਟੂ ਐਨੀ ਅਦਰ ਈਅਰਸ। ਦੂਜੀ ਇਹਦੀ ਕਾਰ ਦੀ ਅਨਾਊਂਸਮੈਂਟ ਦੀ ਵੇਟ ਹੋ ਰਹੀ ਹੈ ਕਿਉਂਕਿ ਉਹਦੀ ਵੀ ਨਿਊਜ਼ ਦੀ ਹਾਈਪ ਕਾਫੀ ਬਣ ਰਹੀ ਹੈ ਮਾਰਕੀਟ ਦੇ ਵਿੱਚ। ਪਰ ਆਈ ਡੋਂਟ ਥਿੰਕ ਸੋ ਕਿ 14 ਸਤੰਬਰ ਨੂੰ ਕੋਈ ਇੱਦਾਂ ਦੀ ਚੀਜ਼ ਲਾਂਚ ਕਰਨਗੇ, ਬਟ ਯੂ ਨੈਵਰ ਨੋ, ਐਪਲ ਆਲਵੇਜ਼ ਪੁੱਲ ਸਮਥਿੰਗ ਆਊਟ ਫਰੋਮ ਦੇਅਰ ਸਲੀਵਸ। ਸੋ ਇਸ ਈਵੈਂਟ ਦੀ ਪ੍ਰੈਪਰੇਸ਼ਨ ਕਿੱਦਾਂ ਕਰਨੀ ਹੈ, ਜਿਨ੍ਹਾਂ ਦੇ ਕੋਲ ਐਪਲ ਦੇ ਸ਼ੇਅਰ ਹੈਗੇ ਆ, ਛੋਟੇ ਇਨਵੈਸਟਰਸ ਆ ਛੋਟੇ, ਸੋ ਮੇਕ ਸ਼ੋਰ ਯੂ ਵਾਚ ਦ ਈਵੈਂਟ 5 6 7 ਵਜੇ ਯੂਕੇ ਦੇ ਟਾਈਮ ਦੇ ਹਿਸਾਬ ਨਾਲ ਹੁੰਦਾ ਆ। ਮੈਨੂੰ ਪਤਾ ਨਹੀਂ ਨਿਊਯਾਰਕ 'ਚ ਕਿੰਨਾ ਟਾਈਮ ਹੁੰਦਾ ਉਦੋਂ, ਪਰ ਨੋਰਮਲੀ ਇੱਦਾਂ ਹੁੰਦਾ ਕਿ ਜਿਹੜੇ ਇੱਦਾਂ ਦਾ ਈਵੈਂਟ ਹੁੰਦਾ ਆ ਉਦੋਂ ਪ੍ਰੋਫਿਟ ਟੇਕਿੰਗ ਹੁੰਦੀ ਆ ਬਹੁਤ ਜ਼ਿਆਦਾ। ਸੋ ਐਪਲ ਦੇ ਸ਼ੇਅਰ ਆਲਰੇਡੀ $156 ਤੋਂ ਉੱਪਰ ਜਾ ਚੁੱਕੇ ਆ। ਸੋ ਇਟਸ ਆਲ ਗੋਇੰਗ ਟੂ ਬਿਲਡ ਅਪ ਫॉर ਦਿਸ ਈਵੈਂਟ, ਪਰ ਵੈਰੀ ਕੇਅਰਫੁਲੀ ਛੋਟੇ ਇਨਵੈਸਟਰਸ ਨੂੰ ਪ੍ਰੋਫਿਟ ਟੇਕਿੰਗ ਦੇ ਨਾਲ ਸਫਰ ਕਰਨਾ ਪੈ ਸਕਦਾ ਆ। ਸੋ ਆਪਣਾ ਟਾਈਮ ਉਸ ਦਿਨ 14 ਤਰੀਕ ਨੂੰ ਵੈਰੀ ਕੇਅਰਫੁਲੀ ਪਲਾਨ ਕਰਨਾ ਆ ਜਦੋਂ ਈਵੈਂਟ ਹੋਣਾ ਆ। ਮੋਸਟ ਆਫ ਦਾ ਟਾਈਮ ਪ੍ਰੋਫਿਟ ਟੇਕਿੰਗ ਕਈ ਵਾਰ ਪਹਿਲਾਂ ਈਵੈਂਟ ਤੋਂ ਹੋਣ ਲੱਗ ਪੈਂਦੀ, ਕਈ ਵਾਰ ਬਾਅਦ ਵਿੱਚ ਹੋਣ ਲੱਗ ਪੈਂਦੀ ਆ, ਬਟ ਦੇਰ ਇਜ਼ ਆਲਵੇਸ ਏ ਪ੍ਰੋਫਿਟ ਟੇਕਿੰਗ, ਦੇਰ ਇਜ਼ ਆਲਵੇਸ ਏ ਕ੍ਰੈਸ਼ ਕਮਿੰਗ ਇਨ ਐਪਲ ਸ਼ੇਅਰਸ। ਮੇਰੇ ਹਿਸਾਬ ਨਾਲ ਜੇ ਐਪਲ ਇੰਪ੍ਰੈਸ ਨਾ ਕਰ ਪਾਇਆ ਆਪਣੀ ਆਡੀਅנס ਨੂੰ ਵਿਦ ਉਹਨਾਂ ਦੇ ਆਪਣੇ ਨਵੇਂ ਪ੍ਰੋਡਕਟਸ ਲਾਂਚ ਦੇ ਨਾਲ, ਜਾਂ ਉਹਨਾਂ ਨੇ ਕਾਰ ਦੀ ਨਿਊਜ਼ ਨਹੀਂ ਕੋਈ ਡਿਕਲੇਅਰ ਕੀਤੀ, ਇਹਨਾਂ ਦੇ ਸ਼ੇਅਰ ਵਾਪਸ ਕ੍ਰੈਸ਼ ਕਰਕੇ 144 145 ਈਵਨ 140 ਤੱਕ ਵੀ ਜਾ ਸਕਦੇ ਆ। ਪਰ ਵੈਰੀ ਕੇਅਰਫੁਲੀ ਆਪਣਾ ਪ੍ਰੋਫਿਟ ਬਣਾਉਣ ਲਈ ਰੈਡੀ ਹੋ ਜਾਓ। ਸੋ ਡੂ ਨਾਟ ਬੀ ਜਸਟ ਬੌਂਕਰਸ ਕਿ ਇਹ ਆਪਾਂ ਲੌਂਗ ਟਰਮ ਲਈ ਹੋਲਡ ਕਰਕੇ ਰੱਖਣੇ, ਨਹੀਂ, ਐਪਲ ਦੇ ਨਾਲ ਬਹੁਤ ਓਪਰਚੁਨਿਟੀਜ਼ ਆਉਣਗੀਆਂ ਫੇਰ ਬਾਈ ਕਰਨ ਦੀ ਡਿਪ, ਪਰ ਇਹ ਟਾਈਮ ਰਾਈਟ ਹੁੰਦਾ ਥੋੜੇ ਪੈਸੇ ਬਣਾਉਣ ਦਾ। ਤੇ ਕਿਉਂਕਿ ਐਪਲ ਇੱਦਾਂ ਦੀ ਇੱਕ ਕੰਪਨੀ ਆ ਜਿਹਨੇ ਇੰਨੀ ਜ਼ਿਆਦਾ ਗਰੋਥ ਦਿੱਤੀ ਆ ਸਪੈਸ਼ਲੀ ਇਨ ਦਿਸ ਪੈਂਡੈਮਿਕ। ਸੋ ਮੇਕ ਸ਼ੋਰ ਯੂ ਆਲ ਰੈਡੀ ਟੂ ਮੇਕ ਯੂਰ ਮਨੀ ਔਨ ਦੈਟ ਡੇ। ਸੋ ਕੀਪਿੰਗ ਐਨ ਵੈਰੀ ਕਲੋਜ਼ ਆਈ, ਉਦੋਂ ਬਹੁਤ ਨੇੜਿਓਂ ਦੇਖਿਓ ਐਪਲ ਦੀ ਸ਼ੇਅਰ ਪ੍ਰਾਈਜ਼ਾਂ ਨੂੰ। ਜਦੋਂ ਤੁਹਾਨੂੰ ਲੱਗਾ ਕਿ ਐਪਲ ਦੀ ਸ਼ੇਅਰ ਪ੍ਰਾਈਸ 5-10% ਡਿਪ ਹੁੰਦੀ ਪਈ ਹੈ ਥੱਲੇ ਨੂੰ, ਜਸਟ ਗੈਟ ਆਊਟ ਆਫ ਇਟ, ਜਸਟ ਟੇਕ ਦ ਪ੍ਰੋਫਿਟ। ਐਂਡ ਤੁਹਾਡੇ ਕੋਲ ਬਹੁਤ ਪਲੈਂਟੀ ਆਫ ਟਾਈਮ ਹੋਏਗਾ ਉਦੋਂ ਬਾਅਦ ਵਿੱਚ ਉਹਨੂੰ ਦੁਬਾਰਾ ਡਿਪ ਨੂੰ ਬਾਏ ਕਰਦਾ ਹੈ 2-4 ਦਿਨ ਦੇ ਵਿੱਚ। ਸੋ ਨੋਰਮਲੀ ਇੱਦਾਂ ਦਾ ਕ੍ਰੈਸ਼ ਜਿਹੜਾ ਲੌਂਗ ਟਾਈਮ ਚੱਲਦਾ ਹੁੰਦਾ ਆ। ਸੋ ਐਪਲ ਇਟ ਕੈਨ ਈਵਨ ਰੀਚ ਟੂ 130 ਐਜ਼ ਵੈਲ, ਕੋਈ ਉਹਦੇ 'ਚ ਕੋਈ ਵੱਡੀ ਹੈਰਾਨੀ ਦੀ ਗੱਲ ਨਹੀਂ ਹੋਊਗੀ, ਪਰ ਐਪਲ ਦੇ ਸ਼ੇਅਰ ਬਹੁਤ ਉੱਪਰ ਜਾਣੇ ਆ। ਦਿਸ ਇਜ਼ ਦ ਪ੍ਰਾਈਸ ਇਜ਼ ਨਥਿੰਗ। ਜਦੋਂ ਨਿਊਜ਼ ਆ ਗਈ